मैं DIO अमृतसर डॉक्टर रेनू भाटिया बोल रही हाँ। जिहड़ा पहला को ऐप गवर्नमेंट ने लॉन्च किया सीगा उहदे विच उस तो बाद थोड़ी कुछ देर बाद वो बंद कर दिता गया सी। कुछ लोगों ने जिहड़ा जो स्टार्टिंग विच फस्ट डोज लगी सीगी वो फस्ट डोज का डाटा उहदे च पिया रहा। उस तो बाद सरकार ने कोविन ऐप जिहड़ी आ वो लॉन्च की आ उहदे विच हुण जिहड़ा हैगा कुछ मुश्किलां सीगियां पहलां, पर हुण वो कोवा ऐप वाला डाटा कोविन विच ट्रांसफर कर दिता गया। हुण वो जिहड़ी मुश्किल पहले फस्ट डोज का पता नहीं लग रहा कदों लगी कदों नहीं लगी, हुण इहो जिहा कोई इशू नहीं हैगा करेगा, क्योंकि उन्हां को जो फस्ट डोज लगी सी उन्हां दे अपने जिहड़े फोन हैगे उन्हां विच भी मैसेज आए हुए आ, वो अपना वो मैसेज दिखा के जिहड़ा सैकिंड डोज लै सकदे ने। मैसेज आंदा आंदा सब नूं आंदा हैगा जदों फस्ट डोज लवांदे हो। सरकार वल्लों एक जिहड़ा वधाई दित्ती जांदी कि तुसीं फस्ट डोज लवाई हैगी आ, क्योंकि कोविड जिहड़ा हैगा आ कोरोना वास्ते देखो उहनां दा भी एफर्ट हैगा आ गवर्नमेंट दे नाल नाल, क्योंकि गवर्नमेंट नूं देखो पब्लिक दा सहयोग मिलेगा तां ही वो जिहड़ा हैगा उहनां दा टारगेट हैगा आ सारिआं नूं सेफ करन दा पूरा हो सकता है। अमृतसर विच किन्नी जिहड़ी है जी वैक्सीनेशन हुण तक हो चुकी है और कोविशील्ड ते कोवैक्सीन दी किन्नी सप्लाई जिहड़ी है इस वेले किस तरह चल रही है? देखो अमृतसर च इस वेले कल तक दा हैगा आ 13,60,000 तो उपर वैक्सीन हो गई आ, जिहदे च जिहड़ा हैगा 3,00,000 तो उपर जिहड़ी सैकेंड डोज हो गई आ ते 10,00,000 तो उपर जिहड़ी आ उह फस्ट डोज हो चुकी आ। हाँ सप्लाई दा जिहड़ा क्वेश्चन आ, पहलां थोड़ा घट सप्लाई आउंदी सी, हुण सरकार वल्लों सप्लाई बहुत दित्ती जांदी आ, क्योंकि जिहड़ी सप्लाई जे घट आउंदी सी उह गवर्नमेंट ऑफ सेंटर गवर्नमेंट वल्लों जिहड़ा जो सप्लाई आउंदी सी अकॉर्डिंगली जिहड़ी आ स्टेट गवर्नमेंट ने देनी सी, उह जिस तरह स्टेट गवर्नमेंट को जिन्नी आउंदी उह इक्वल डिस्ट्रीब्यूशन या जिस तरह भी उहनां नूं अकॉर्डिंग टू द पॉपुलेशन ऑफ द डिस्ट्रिक्ट वो जिहड़ा हैगा डिस्ट्रीब्यूट कर देंदे ने। तो हुण वैक्सीनेशन अच्छी आ रही है, देखो जुलाई तो बाद ही जिस तरह जून तक जिहड़ी आ 6,00,000 वैक्सीन लगी सी अमृतसर विच टोटल फस्ट एंड सैकेंड डोज, हुण जुलाई तो बाद अज तुसीं देख लो भी अज डेट किन्नी आ 20 तरीक हो तक की, मैं 20 तरीक तक की तुहानूं रिपोर्ट दे रही हाँ, वह 13,60,000 तो दे रही है, समझो कि डबल तो ज़्यादा इन्नी देर च हो गई, आलमोस्ट 2 महीने 50 दिन की रिपोर्ट है कि जिहड़ी 6 महीनों के वैक्सीनेशन हुई सी उस तो ज़्यादा गई है, 6,00,000 तो अभी 13,60,000 तो क्रॉस कर गए, यदा मतलब डबल तो ज़्यादा गए। मैम एक जिहड़ा जी कोवैक्सीन ते कोविशील्ड दा जिहड़ा सीगा जी बाहर NRIs वास्ते जां के आउट ऑफ कंट्री जाण वाले वास्ते वो सिर्फ कोविशील्ड ही जिहड़ी आ अप्रूवल सीगी, ते हुण जिहड़ा सुणिया जी कोवैक्सीन दी वी आ गई उहदे बारे दस्सो थोड़ा जिहा। हाँ पहले ये सीगा कि जिवें कोविशील्ड नूं जिहड़ा है WHO वल्लों मान्यता पहलां मिल गई, मुमकिन है कि उन्होंने डॉक्यूमेंटेशन जी पहला जी पुटअप कर दी होएगी है ना, तो जो WHO एक मिथ जी बन गई सर अपना लोगों में कि जी कोविशील्ड वधिया क्योंकि WHO ने प्रूव की आ, पर यह देखो मेरे ख्याल डॉक्यूमेंटेशन का पॉइंट सगा, तो हूँ क्योंकि कोवैक्सीन जी हैगी भी अपरूवल मिल गया, उस तो पहला भी जरा चलो गवर्नमेंट ऑफ इंडिया ने तो अपरूव की होगी ना, तो गवर्नमेंट ऑफ इंडिया ने जो अपरूव की सी सप्लाई में आँदी सी लोगों को लगी भी आ, कोई भी वह साइड इफेक्ट या कोई वह कहो कि वो एफिकेसी घट सी यह जी कोई रिपोर्ट नहीं हैगी। कोवैक्सीन कोविशील्ड दोनों जो आउट ऑफ कंट्री जाने वास्ते मतलब हाँ यस यस जो WHO अपरूव कर रही है तो दोनों इक्वली अपरूवड ने दोवां च जी सैकेंड डोज के दोवां का कोविशील्ड से कोवैक्सीन का ਕਿੰਨਾ ਇੰਟਰਵਲ ਹੈ ਜੀ? ਕੋਵਿਸ਼ੀਲਡ ਜਿਹੜੀ ਆ 84 ਡੇਜ਼ ਤੋਂ ਬਾਅਦ ਲਗਾਈ ਜਾਂਦੀ ਫਸਟ ਡੋਜ਼ ਤੋਂ ਬਾਅਦ 84 ਡੇਜ਼ ਤੋਂ ਬਾਅਦ ਸੈਕਿੰਡ ਡੋਜ਼, ਔਰ ਜਿਹੜੀ ਕੋਵੈਕਸੀਨ ਹੈਗੀ ਆ ਉਹ ਫਸਟ ਡੋਜ਼ ਤੋਂ ਬਾਅਦ 28 ਡੇਜ਼, ਪਰ ਉਹਦੇ ਵਿੱਚ ਥੋੜ੍ਹਾ ਜਿਹਾ ਗਵਰਨਮੈਂਟ ਆਫ ਇੰਡੀਆ ਨੇ ਜਿਹੜਾ ਸਾਨੂੰ ਜਿਹੜੀ ਡਾਇਰੈਕਸ਼ਨ ਦਿੱਤੀ ਸੀਗੀ ਉਹ ਇਹ ਸੀਗੀ ਕਿ ਜਿਹੜੇ ਜਾਂਦੇ ਸੀਗੇ ਅਬਰੋਡ ਟਰੈਵਲਰ ਜਿਹੜੇ ਸੀਗੇ ਜਾਣੇ ਹੁੰਦੇ ਸੀਗੇ ਉਹਨਾਂ ਵਾਸਤੇ 28 ਡੇਜ਼ ਬਾਅਦ ਅਪਰੂਵਲ ਫਰੋਮ DIO ਉਹ ਅਲਾਊਡ ਸੀਗੇ ਸੈਕਿੰਡ ਡੋਜ਼ ਲਈ। ਹੁਣ ਜੀ ਜੇ ਕਿਸੇ ਨੇ ਪਹਿਲੇ ਜਾਣਾ ਹੋਵੇ ਜਿਸ ਤਰ੍ਹਾਂ ਮੰਨ ਲਓ ਕਿਸੇ ਨੇ ਫਸਟ ਡੋਜ਼ ਲਗਵਾਈ ਹੈ ਤਾਂ ਉਹਨੂੰ ਕੁਛ ਦਿਨ ਘੱਟ ਹੋਏ ਨੇ ਕੋਵਿਸ਼ੀਲਡ ਦੀ 84 ਡੇਜ਼ ਤੋਂ ਪਹਿਲੇ ਜੇ ਲਗਾਉਣੀ ਹੋਵੇ ਜੇ ਉਹਨੇ ਬਾਹਰ ਜਾਣਾ ਹੋਵੇ ਉਹਦੇ ਵਾਸਤੇ ਕੀ ਪ੍ਰੋਸੀਜਰ ਹੈ ਕੁਛ ਉਹਦੇ ਪਾਸ? ਨਹੀਂ ਨਹੀਂ ਉਹ 28 ਡੇਜ਼ ਵਾਲਾ ਉਹਨਾਂ ਵਾਸਤੇ ਅਲਾਊਡ ਹੈ, ਉਹ ਜਿਹੜੇ ਬਾਹਰ ਜਾਣੇ ਹੈਗੇ ਆ ਇੰਡੀਆ ਤੋਂ ਬਾਹਰ ਉਹਨਾਂ ਵਾਸਤੇ 28 ਡੇਜ਼ ਬਾਅਦ ਉਹ ਅਪਰੂਵਲ ਲੈ ਕੇ ਜਾ ਸਕਦੇ। ਉਹ ਕਿੱਥੋਂ ਅਪਰੂਵਲ ਮਿਲੇਗੀ? ਅਪਰੂਵਲ DIO ਆਫਿਸ ਤੋਂ, ਸਿਵਲ ਸਰਜਨ ਆਫਿਸ ਤੋਂ, ਪਲੱਸ ਹੁਣ ਜਿਹੜਾ ਹੈਗਾ ਆ ਜਿਹੜਾ ਇੱਥੋਂ ਜਿਹੜੇ ਹੈਗੇ ਆ
ਜਿਹੜੀ ਪਾਵਰ ਉਹਨਾਂ ਨੂੰ ਪਾਵਰ ਦੇ ਦਿੱਤੀ ਗਈ ਆ ਐਸ ਐਮ ਓਸ ਨੂੰ ਵੀ, ਕਿਉਂਕਿ ਡੀ ਆਈ ਨੂੰ ਹੋਰ ਬਹੁਤ ਸਾਰੇ ਕੰਮ ਹੁੰਦੇ ਆ ਔਰ ਉਹ ਇਹ ਬੇਸਿਕਲੀ ਇਸ ਕਰਕੇ ਨਹੀਂ ਦਿੱਤੀ ਗਈ ਕਿ ਕੰਮ ਹੈਗੇ, ਕੰਮ ਤਾਂ ਡੀ ਆਈ ਉਹਨੂੰ ਕਰਨਾ ਹੀ ਆ, ਲੇਕਿਨ ਲੋਕਾਂ ਨੂੰ ਜਿਹੜੀ ਆ ਥੋੜ੍ਹੀ ਜਿਹੀ ਖੱਜਲ ਖਰਾਬੀ ਹੋ ਰਹੀ ਸੀਗੀ, ਉਹ ਪਿੰਡਾਂ 'ਚੋਂ ਆ ਕੇ ਪਹਿਲੇ ਸ਼ਹਿਰ ਆਉਂਦੇ ਸੀਗੇ, ਫਿਰ ਉਹ ਉਹਨਾਂ ਦਾ ਕਈ ਵਾਰੀ ਕੋਈ ਓਬਜੈਕਸ਼ਨ ਵੀ ਲੱਗਦਾ ਸੀਗਾ ਵੀ ਇਹਨਾਂ ਦੇ ਡੇਜ਼ ਪੂਰੇ ਨਹੀਂ ਹੋਏ ਜਾਂ ਕੋਈ ਕੋਈ ਉਹ ਡਾਕੂਮੈਂਟਰੀ ਕੋਈ ਪ੍ਰੋਬਲਮਸ ਹੁੰਦੀਆਂ ਸੀਗੀਆਂ, ਉਹ ਫਿਰ ਹੁਣ ਜਦੋਂ ਆਪਣੇ ਏਰੀਆ ਵਿੱਚ ਲੱਗਣ ਲੱਗ ਪਊਗਾ, ਉੱਥੋਂ ਦੇ ਐਸ ਐਮ ਓ ਕੋਲ ਅਪਰੂਵ ਹੋਣ ਲੱਗ ਪਏਗਾ, ਅਤੇ ਫਿਰ ਮੈਨੂੰ ਲੱਗਦਾ ਕਿ ਲੋਕਾਂ ਨੂੰ ਸੁਖਿਆਈ ਆ ਇਸ ਚੀਜ਼ ਵਿੱਚ। ਕੀ ਅਪੀਲ ਕੀ ਕਰਨਾ ਚਾਹੋਗੇ ਜੀ ਐਂਡ ਤੇ ਜਨਤਾ ਨੂੰ ਕੀ ਅਪੀਲ ਕਰਨਾ ਚਾਹੋਗੇ? ਅਪੀਲ ਇਹ ਹੋਏਗੀ ਕਿ ਬਈ ਜਿਹੜੀ ਜਨਤਾ ਨੂੰ ਪਤਾ ਹੀ ਆ ਕਿ ਫਸਟ ਡੋਜ਼ ਕਦੋਂ ਲੱਗੀ ਆ, ਜਿਨ੍ਹਾਂ ਨੂੰ ਕੋਵਿਸ਼ੀਲਡ ਦੀ ਫਸਟ ਡੋਜ਼ ਲੱਗ ਗਈ ਆ ਉਹਨਾਂ ਨੂੰ ਪਤਾ ਹੈ, ਉਹਨਾਂ ਨੂੰ ਜਿਹੜਾ ਮੈਸੇਜ ਆਏ ਹੋਏ ਟੈਕਸਟ ਮੈਸੇਜ ਆਉਂਦੇ ਆ ਫੋਨ 'ਤੇ, ਉਹ ਆਪਣੀ ਜਿਹੜੀ ਸੈਕਿੰਡ ਡੋਜ਼ ਵਾਸਤੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸੈਕਿੰਡ ਡੋਜ਼ ਕਦੋਂ ਲੱਗਣੀ, ਉਹਨਾਂ ਨੂੰ ਆਪਣਾ ਵੀ ਉਪਰਾਲਾ ਕਰਨਾ ਚਾਹੀਦਾ ਆ, ਕਿਉਂਕਿ ਮੈਂ ਇੱਕ ਦੇਖੀ ਗੱਲ ਕਿ ਜਿਹੜੀ ਫਸਟ ਡੋਜ਼ ਲੱਗ ਰਹੀ ਆ, ਠੀਕ ਹੈ ਸਾਡੇ ਕੈਂਪਸ ਵੀ ਲੱਗਦੇ ਹੈਗੇ ਆ, ਜ਼ਿਆਦਾ ਜਨਤਾ ਸੀ ਇਹ 18 ਸਾਲ ਤੋਂ ਉੱਪਰ ਸਰਕਾਰ ਨੇ ਸਭ ਨੂੰ ਵੈਕਸੀਨੇਸ਼ਨ ਤਾਂ ਦੇਣੀ ਆ ਕੋਵਿਡ ਵਾਸਤੇ, ਪਰ ਇਹ ਚੀਜ਼ ਹੈਗੀ ਆ ਕਿ ਨਵੇਂ ਵਾਲੇ ਐਡ ਹੋ ਰਹੇ ਆ ਅਤੇ ਪੁਰਾਣੇ ਵਾਲੇ ਥੋੜ੍ਹੇ ਪੁਸ਼ਅਪ ਹੋ ਰਹੇ ਨੇ, ਉਹਦੇ ਵਿੱਚ ਮੈਂ ਸਮਝਦੀ ਹਾਂ ਕਿ ਜਿਹੜੇ ਸੈਕਿੰਡ ਡੋਜ਼ ਜਿਨ੍ਹਾਂ ਦੀ ਡਿਊ ਹੈਗੀ ਆ ਉਹਨਾਂ ਨੂੰ ਆਪਣੇ ਡੇਜ਼ ਵੀ ਪਤਾ ਹੋ ਗਏ ਕਿੰਨੇ ਦਿਨ ਹੋ ਗਏ, ਤਾਂ ਉਹਨਾਂ ਨੂੰ ਖੁਦ ਵੀ ਸਾਹਮਣੇ ਆਉਣਾ ਚਾਹੀਦਾ, ਬਾਕੀ ਸਿਹਤ ਮਹਿਕਮਾ ਸਦਾ ਹੀ ਉਹਨਾਂ ਦੀ ਮਦਦ ਵਾਸਤੇ ਖੜ੍ਹਾ ਆ। ਦੇਖੋ ਪਤਾ ਕੀ ਹੈਗਾ ਆ, ਕਰੋਨਾ ਦਾ ਥਰਡ ਵੇਰੀਐਂਟ ਦੀ ਵੀ ਗੱਲ ਦੇਖੋ ਤੁਸੀਂ ਸਭ ਨੇ ਸੁਣੀ ਹੋਣੀ ਆ, ਅਤੇ ਥਰਡ ਵੇਰੀਐਂਟ ਦਾ ਜਿਹੜਾ ਹੈਗਾ ਆ ਇਹ ਨਹੀਂ ਗਾ ਕਿ ਆਪਾਂ ਨੂੰ ਫਸਟ ਸੈਕਿੰਡ ਡੋਜ਼ ਲੱਗ ਗਈ ਅਤੇ ਆਪਾਂ ਹੁਣ ਜਿਹੜੀ ਅਣਗਹਿਲੀ 'ਤੇ ਆ ਜਾਈਏ, ਕੋਵਿਡ ਦੀਆਂ ਜਿਹੜੀਆਂ ਇੰਸਟਰਕਸ਼ਨਸ ਹੈਗੀਆਂ ਨੇ ਜਿਹੜੀਆਂ ਉਹ ਤਾਂ ਫੋਲੋ ਕਰਨੀਆਂ ਬਣਦੀਆਂ ਨੇ, ਵੈਸੇ ਵੀ ਕਿ ਮਾਸਕ ਪਹੁੰਚ ਨੁਕਸਾਨ ਕੀ ਹੈਗਾ, ਆਪਾਂ ਹੀ ਕਹਿੰਦੇ ਕਿ ਸਾਹ ਨਹੀਂ ਆਉਂਦਾ, ਸਿਹਤ ਮਹਿਕਮੇ ਨੇ ਤਾਂ ਵੇਖੋ ਜਿਹੜੀ ਕਿੱਟ ਪਾਉਂਦੇ ਆ ਉਹਦੇ 'ਚ ਤੁਸੀਂ ਅੰਦਾਜ਼ਾ ਨਹੀਂ ਕਰ ਸਕਦੇ ਕਿੰਨੀ ਗਰਮੀ ਹੋ ਜਾਂਦੀ ਸੀ ਉਹਨਾਂ ਨੇ, ਭਾਰ ਗਰਮੀਆਂ ਵਿੱਚ ਵੀ ਪਾਈ ਉਹ ਕਿੱਟ ਪਾਉਣੀ ਪਾਉਣਾ ਘੰਟਾ ਵਾਸਤੇ ਵੀ ਬਹੁਤ ਮੁਸ਼ਕਲ ਹੁੰਦੀ ਸੀ, ਪਰ ਉਹਨਾਂ ਨੇ ਲੋਕਾਂ ਵਾਸਤੇ ਪਾਈਆਂ ਨੇ, ਅਤੇ ਜੇ ਆਪਾਂ ਇਹ ਗੱਲ ਕਹਿੰਦੇ ਹਾਂ ਕਿ ਆਪਣੇ ਪਰਿਵਾਰ ਵਾਸਤੇ ਜਾਂ ਆਪਣੀ ਜ਼ਿੰਦਗੀ ਵਾਸਤੇ ਮਾਸਕ ਪਾਉਣੀ ਕੋਈ ਗੁਨਾਹ ਥੋੜ੍ਹੀ ਹੈਗਾ, ਉਹਦਾ ਜਿਹੜਾ ਹੈਗਾ ਕਿਤੇ ਨਾ ਕਿਤੇ ਪ੍ਰੋਟੈਕਸ਼ਨ ਸਿਰਫ ਕਰੋਨਾ ਕਰਕੇ ਨਹੀਂ ਹੈਗਾ, ਅਦਰਵਾਈਜ਼ ਵੀ ਕੋਈ ਜਿਹੜੀ ਏਅਰਮੋਨ ਕੋਈ ਵੀ ਪ੍ਰੋਬਲਮ ਹੈਗੀ ਉਹਦੇ ਵਾਸਤੇ ਦੇਖੋ ਪ੍ਰੋਟੈਕਸ਼ਨ ਤਾਂ ਹੈ ਹੀ ਹੈ ਨਾ। ਪ੍ਰਸ਼ਾਸਨ ਵੱਲੋਂ ਦੇਖੋ ਜਿਹੜਾ ਹੈਗਾ ਅੱਛੀ ਤਿਆਰੀ ਹੋਈ ਹੋਈ ਆ, ਪਰਮਾਤਮਾ ਨਾ ਕਰੇ, ਮੈਂ ਤਾਂ ਇਹੀ ਪਰਮਾਤਮਾ ਅੱਗੇ ਆਪਣਾ ਬੇਨਤੀ ਕਰੂੰਗੀ ਕਿ ਕਦੇ ਵੀ ਇਹੋ ਜਿਹਾ ਕੋਈ ਥਰਡ ਵੇਵ ਸਾਡੇ ਨਾ ਹੀ ਆਵੇ ਪੰਜਾਬ ਵਿੱਚ, ਕਿਉਂਕਿ ਅਦਰਵਾਈਜ਼ ਫਿਰ ਵੀ ਤਿਆਰੀ ਹੈਗੀ, ਬਾਈ ਚਾਂਸ ਆ ਜਾਵੇ ਤਾਂ ਮੇਰੇ ਖਿਆਲ ਨਾਲ ਸਿਹਤ ਮਹਿਕਮੇ ਕੋਲੋਂ ਪੂਰਾ ਪ੍ਰਬੰਧ ਹੈਗਾ, ਆਕਸੀਜਨ ਕੰਸਨਟਰੇਟਰ ਵੀ ਹੈਗੇ ਨੇ, ਬੈਡਸ ਦੇ ਉੱਪਰ ਵੀ ਸਭ ਕੁਛ ਜੋ ਚਾਹੀਦਾ ਹੈਗਾ, ਉਹ ਪਹਿਲੇ ਜਿਹੜੀ ਤਿਆਰੀ ਨਹੀਂ ਸੀ ਇਸ ਕਰਕੇ ਥੋੜ੍ਹਾ ਜਿਹਾ ਹੋ ਗਿਆ ਪ੍ਰੋਬਲਮ, ਐਸ ਹੁਣ ਤਿਆਰੀ ਉਹਨਾਂ ਦੀ ਪੂਰੀ ਹੈਗੀ, ਸਿਹਤ ਮਹਿਕਮੇ ਵੱਲੋਂ ਪੂਰੀ ਤਿਆਰੀ ਹੈਗੀ, ਕੋਈ ਮੁਸ਼ਕਲ ਨਹੀਂ ਆਏਗੀ। ਵੈਸੇ ਵੀ ਜਿਹਨਾਂ ਨੂੰ 2 ਡੋਜ਼ਿਸ ਲੱਗ ਗਈਆਂ ਇਮਿਊਨਿਟੀ ਤਾਂ ਥੋੜ੍ਹੀ ਡਿਵੈਲਪ ਹੋ ਜਾਂਦੀ, ਹੁਣ ਕੰਪਲੀਕੇਸ਼ਨਸ ਉਨੀਆਂ ਸੀਰੀਅਸ ਨਹੀਂ ਹੋਣਗੀਆਂ ਜਿੰਨੀਆਂ ਪਹਿਲਾਂ ਹੁੰਦੀਆਂ ਸੀਗੀਆਂ। ਡੈਂਗੂ ਦਾ ਜਿਹੜਾ ਹੈਗਾ ਆ ਪਾਣੀ, ਜਿਹੜਾ ਤਾਜ਼ਾ ਪਾਣੀ ਜਿਹੜਾ ਫਰੈਸ਼ ਵਾਟਰ ਵਿੱਚ ਡੈਂਗੂ ਫੈਲਦਾ ਹੈ ਬਣਦਾ ਆ, ਉਹਦੇ ਲਾਰਵਾ ਉਹਦੇ 'ਚ ਬਣਦੇ ਆ, ਵਧੀਆ ਗਰੋ ਕਰਦੇ ਆ, ਉਹਦੇ ਵਾਸਤੇ ਜਿਹੜਾ ਘਰਾਂ ਵਿੱਚ ਪਾਣੀ, ਕਈ ਵਾਰੀ ਗਮਲੇ ਹੋ ਗਏ ਜਿਸ ਤਰ੍ਹਾਂ ਕੂਲਰਸ ਹੋ ਗਏ ਉਹਨਾਂ ਵਿੱਚ ਜਿਹੜਾ ਪਾਣੀ ਜਿਹੜਾ ਉਹ ਕੱਢ ਦੇਣਾ ਚਾਹੀਦਾ ਆ। ਸਾਡੇ ਡਿਪਾਰਟਮੈਂਟ ਵਿੱਚ ਵੇਖੋ ਫਰਾਈਡੇ ਡਰਾਈ ਡੇ ਦੇ ਤੌਰ 'ਤੇ ਮਨਾਇਆ ਜਾਂਦਾ ਆ, ਕਿਉਂਕਿ ਉੱਦਣ ਸਾਡੇ ਸਾਰੇ ਡਿਪਾਰਟਮੈਂਟ ਦੇ ਜਿਹੜੇ ਵਰਕਰਸ ਐਂਡ ਐਸ ਆਈ ਹੁੰਦੇ ਨੇ ਉਹ ਲੋਕਾਂ ਦੇ ਘਰਾਂ ਵਿੱਚ ਜਾਂਦੇ ਨੇ, ਉਹ ਆਪਣੇ ਏਰੀਆ ਵਿੱਚ ਜਿਹੜਾ ਉਹਨਾਂ ਦਾ ਏਰੀਆ ਉਹਨਾਂ ਨੂੰ ਦਿੱਤਾ ਹੁੰਦਾ ਉਹਦੇ 'ਚ ਜਾਂਦੇ ਨੇ ਔਰ ਉਹਨਾਂ ਦੇ ਘਰਾਂ ਵਿੱਚ ਸਾਰੇ ਇਹੋ ਜਿਹੀਆਂ ਚੀਜ਼ਾਂ ਖਾਲੀ ਕਰਵਾ ਕੇ ਆਉਂਦੇ ਨੇ। ਔਰ ਆਮ ਤੌਰ 'ਤੇ ਜਿਹੜਾ ਡੈਂਗੂ ਦਾ ਮੱਛਰ ਹੈ ਇਹ ਕੋਈ 2-3 ਫੁੱਟ ਉੱਪਰ ਹੀ ਉੱਡ ਸਕਦਾ ਆ, ਇਹ ਹੈਗਾ ਕਿ ਉਸਦੇ ਵਿੱਚ ਜਰਾਬ ਜਰੂਬ ਪਾ ਕੇ ਰੱਖਣੀਆਂ ਚਾਹੀਦੀਆਂ ਨੇ, ਕਿਤੇ ਵੀ ਪਾਣੀ ਸਟੈਗਨੈਂਟ ਨਾ ਹੋਣ ਦਿਓ, ਫਰੈਸ਼ ਵਾਟਰ ਵਿੱਚ ਮੱਛਰ ਜਿਹੜਾ ਇਹਦੇ ਲਾਰਵਾ ਜਿਹੜੇ ਆ ਗਰੋ ਕਰਦੇ ਨੇ, ਉਹ ਅਵੋਇਡ ਕਰਨਾ ਚਾਹੀਦਾ ਵੀ ਬਹੁਤਾ ਪਾਣੀ ਇਕੱਠਾ ਕਰਕੇ ਨਾ ਰੱਖਿਆ ਜਾਏ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਾਂਝਾ ਪੰਜਾਬ ਟੀਵੀ, ਮੈਂ ਹਾਂ ਗੁਰਮੀਤ ਰਾਜ। ਅੰਮ੍ਰਿਤਸਰ ਤੋਂ ਤਕਰੀਬਨ 1.5 ਸਾਲ ਦੇ ਦੇਸ਼ ਦੁਨੀਆ ਦੇ ਵਿੱਚ ਜਿਹੜੀ ਕਰੋਨਾ ਮਹਾਂਮਾਰੀ ਜਿਹੜੀ ਆਈ ਸੀ ਉਹਦੇ ਵਿੱਚ ਤਕਰੀਬਨ ਲੱਖਾਂ ਲੋਕਾਂ ਨੇ ਜਿਹੜੀ ਆਪਣੀ ਜਾਨ ਉਹ ਗਵਾ ਲਿੱਤੀ ਸੀ, ਲੇਕਿਨ ਉਸ ਤੋਂ ਬਾਅਦ ਵੈਕਸੀਨ ਆਈ, ਵੈਕਸੀਨ ਆਉਣ ਤੋਂ ਬਾਅਦ ਜਿਹੜਾ ਲੋਕਾਂ ਨੇ ਵੈਕਸੀਨ ਲਗਵਾਉਣੀ ਸ਼ੁਰੂ ਕੀਤੀ, ਲੇਕਿਨ ਲੋਕਾਂ ਦੇ ਵਿੱਚ ਇੱਕ ਭਰਮ ਪੈ ਗਿਆ ਕਿ ਜਿਹੜੀ ਵੈਕਸੀਨ ਕਿਹੜੀ ਲਗਵਾਉਣੀ ਚਾਹੀਦੀ ਹੈ, ਕੋ ਵੈਕਸੀਨ ਲਗਵਾਉਣੀ ਚਾਹੀਦੀ ਜਾਂ ਕੋਵਿਡਸ਼ੀਲਡ ਲਗਵਾਉਣੀ ਚਾਹੀਦੀ, ਇਹਦਾ ਵੀ ਇੱਕ ਬਹੁਤ ਵੱਡਾ ਰਾਹ ਭਰਮ ਪੈ ਗਿਆ ਸੀ। ਲੇਕਿਨ ਜਿਉਂ ਜਿਉਂ ਸਮਾਂ ਬੀਤਦਾ ਗਿਆ ਕਿ ਜਿਹੜੀ ਕੀ ਆ ਉਹ ਵੈਕਸੀਨ ਜਿਹੜੀ ਕਿ ਤਾਦਾਦ ਜਿਹੜੀ ਲੋਕਾਂ ਵੱਲੋਂ ਉਹ ਲਗਵਾਉਣੀ ਕਾਫੀ ਤਾਦਾਦ ਜਿਹੜੀ ਵੱਧਣੀ ਸ਼ੁਰੂ ਹੋ ਗਈ, ਲੇਕਿਨ ਕਿਤੇ ਨਾ ਕਿਤੇ ਆਪਾਂ ਗੱਲ ਕਰੀਏ ਕਿ ਜਦੋਂ ਲੋਕਾਂ ਨੇ ਪਹਿਲੀ ਡੋਜ਼ ਜਿਹੜੀ ਲਗਵਾਉਣੀ ਸ਼ੁਰੂ ਕੀਤੀ ਸੀ ਉਸ ਤੋਂ ਬਾਅਦ ਜਦੋਂ ਦੂਸਰੀ ਡੋਜ਼ ਲਗਵਾਉਂਦੇ ਸੀ ਕਿ ਉਹਨਾਂ ਨੂੰ ਮੈਸੇਜ ਨਹੀਂ ਸੀ ਆਉਂਦਾ ਕਿ ਮੈਸੇਜ ਨਾ ਆਉਣ ਕਰਕੇ ਜਿਹੜੇ ਲੋਕ ਕਾਫੀ ਜਿਹੜੇ ਉਹ
ਪਰੇਸ਼ਾਨ ਹੋਣ ਲੱਗ ਪਏ ਸੀ। ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਦੇ ਸਿਵਲ ਸਰਜਨ ਦਫ਼ਤਰ ਦੇ ਵਿੱਚ, ਜਿੱਥੇ ਜਿਹੜੇ ਸਾਡੇ ਡਾਕਟਰ ਹੈਗੇ ਨੇ, ਡੀ ਆਈ ਓ ਮੈਡਮ ਹੈਗੇ ਨੇ ਰੇਨੂ ਭਾਟੀਆ, ਜਿਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੂੰ ਦੱਸਿਆ ਜੀ ਕਿ ਲੋਕਾਂ ਨੂੰ ਜਿਹੜੀ ਹੈਗੀ ਆ ਕਾਫ਼ੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਆ, ਕਿ ਉਹਨਾਂ ਨੂੰ ਜਿਹੜਾ ਮੈਸੇਜ ਦੂਸਰੀ ਡੋਜ਼ ਜਿਹੜੀ ਵੈਕਸੀਨ ਲੱਗਣੀ ਆ ਉਹਦੇ ਵਾਸਤੇ, ਸੈਕਿੰਡ ਜਿਹੜਾ ਮੈਸੇਜ ਨਹੀਂ ਆ ਰਿਹਾ ਉਹਦੇ ਵਾਸਤੇ ਕੀ ਕਰਨਾ ਚਾਹੀਦਾ ਹੈਗਾ। ਉਹਨਾਂ ਨੇ ਸਾਨੂੰ ਬੜੇ ਵਧੀਆ ਤਰੀਕੇ ਨਾਲ ਦੱਸਿਆ ਜੀ ਕਿ ਜਿਹੜਾ ਸਭ ਤੋਂ ਪਹਿਲਾਂ ਕਿ ਜਿਹੜਾ ਕੋ ਐਪ ਹੁੰਦਾ ਹੁੰਦਾ ਸੀ, ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਬਣਾਇਆ ਸੀ ਕੋਵਾ ਐਪ ਜਿਹੜਾ ਹੈਗਾ ਸੀ, ਕੋਵਾ ਐਪ ਜਿਹੜਾ ਹੈਗਾ ਸੀ ਉਹ ਪੰਜਾਬ ਸਰਕਾਰ ਵੱਲੋਂ ਜਿਹੜਾ ਉਹ ਲਾਂਚ ਕੀਤਾ ਗਿਆ ਸੀ, ਜਿਹੜਾ ਆਪਾਂ ਪਲੇ ਸਟੋਰ ਤੋਂ ਡਾਊਨਲੋਡ ਕਰਕੇ ਆਪਣਾ ਉੱਥੇ ਤੋਂ ਡਾਟਾ ਜਿਹੜਾ ਹੈਗਾ ਸੀ ਉਹ ਦੇਖ ਸਕਦੇ ਹੁੰਦੇ ਸਾਂ। ਲੇਕਿਨ ਹੁਣ ਜਿਹੜਾ ਹੈਗਾ ਆ ਉਹ ਕੋਵਿਨ ਐਪ ਜਿਹੜਾ ਹੈਗਾ ਆ ਉਹ ਜਿਹੜਾ ਲਾਂਚ ਕੀਤਾ ਗਿਆ ਆ। ਅਗਰ ਕਿਸੇ ਨੂੰ ਕੋਈ ਮੁਸ਼ਕਿਲ ਆਉਂਦੀ ਹੈ ਜਾਂ ਕਿਸੇ ਤਰੀਕੇ ਨਾਲ ਉਹਦੀ ਦੂਸਰੀ ਸੈਕਿੰਡ ਡੋਜ਼ ਜਿਹੜੀ ਲੱਗਣੀ ਉਹਦੇ ਵਿੱਚ ਕੋਈ ਮੈਸੇਜ ਨਹੀਂ ਹੁੰਦਾ, ਤਾਂ ਕੋਵਿਨ ਜਿਹੜਾ ਹੈਗਾ ਆ ਐਪ ਨੂੰ ਡਾਊਨਲੋਡ ਕਰਕੇ ਆਪਣਾ ਡਾਟਾ ਉੱਥੇ ਚੈੱਕ ਕਰਕੇ ਜਿਹੜਾ ਹੈਗਾ ਆ ਜੋ ਵੀ ਪ੍ਰੋਸੈਸ ਹੋਏਗਾ 84 ਦਿਨ ਦਾ ਜਾਂ ਜਿਤਨਾ ਦਾ ਵੀ ਹੋਏਗਾ ਉਹਦੇ 'ਤੇ ਆਪਣੀ ਜਾਣਕਾਰੀ ਉਹ ਲੈ ਸਕਦਾ ਗਾ। ਪਿਛਲੇ ਦਿਨੀ ਕੋਵਿਡ ਸ਼ੀਲਡ ਕੋਵੈਕਸੀਨ ਜਿਹੜੀ ਹੈਗੀ ਸੀ ਉਹ ਭਾਰਤ ਦੇ ਵਿੱਚ ਜਿਹੜੀ ਆਈ ਸੀ, ਲੇਕਿਨ ਇਹ ਕੋਵੈਕਸੀਨ ਜਿਹੜੀ ਹੈਗੀ ਸੀ ਇਹਨੂੰ WHO ਵੱਲੋਂ ਮਾਨਤਾ ਪ੍ਰਾਪਤ ਨਹੀਂ ਸੀ ਕੀਤੀ ਗਈ, ਜਿਹਦੇ ਕਰਕੇ ਜਿਨ੍ਹਾਂ ਨੂੰ ਬਾਹਰ ਜਾਣਾ ਹੁੰਦਾ ਸੀ, ਇਹਨਾਂ ਨੇ ਆਊਟ ਆਊਟ ਕੰਟਰੀ ਜਾਣਾ ਹੁੰਦਾ ਸੀ, ਉਹਨਾਂ ਨੂੰ ਜਿਹੜੀ ਮੁਸ਼ਕਲ ਆਉਂਦੀ ਹੈਗੀ ਸੀ ਫਿਰ। ਲੇਕਿਨ ਹੁਣ ਡਾਕਟਰ ਰੇਨੂ ਭਾਟੀਆ ਜੀ ਨੇ ਸਾਨੂੰ ਜਿਹੜੇ ਅੰਮ੍ਰਿਤਸਰ ਦੇ DIU ਹੈਗੇ ਨੇ ਉਹਨਾਂ ਦੱਸਿਆ ਜੀ ਕਿ ਜਿਹੜੀ ਕੋਵੈਕਸੀਨ ਹੈਗੀ ਆ ਉਹਨੂੰ ਵੀ WHO ਵੱਲੋਂ ਮਾਨਤਾ ਪ੍ਰਾਪਤ ਹੋ ਚੁੱਕੀ ਹੋਈ ਆ, ਜਿਹਦੇ ਨਾਲ ਕਿ ਹੁਣ ਜਿਹੜਾ ਕੋਵੈਕਸੀਨ ਕੋਸ਼ੀਲਡ ਦੀ ਅਤੇ ਕੋਵੈਕਸੀਨ ਦੀ ਦੋਵੇਂ ਡੋਜ਼ ਲਗਾ ਕੇ ਅਗਰ ਕੋਈ ਆਊਟ ਆਫ ਕੰਟਰੀ ਜਾਣਾ ਚਾਹੁੰਦਾ ਕਿ ਜਾ ਸਕਦਾ, ਉਹਨੂੰ ਕਿਸੇ ਚੀਜ਼ ਦੀ ਦਿੱਕਤ ਉੱਥੇ ਜਾ ਕੇ ਨਹੀਂ ਆਏਗੀ। ਇਸ ਦੇ ਨਾਲ ਹੀ ਮੈਡਮ ਡਾਕਟਰ ਸਾਹਿਬ ਨੇ ਦੱਸਿਆ ਕਿ ਜਿਹੜਾ ਕੋਵੈਕਸੀਨ ਹੈਗੀ ਆ ਉਹਦਾ ਸਮਾਂ ਜਿਹੜਾ ਹੈਗਾ ਆ ਉਹ 28 ਦਿਨ ਦਾ ਹੈਗਾ ਆ, ਉਹ ਜਿਹੜੀ ਕੋਵਿਡ ਸ਼ੀਲਡ ਵੈਕਸੀਨ ਹੈਗੀ ਆ ਉਹਦਾ ਸਮਾਂ ਜਿਹੜਾ ਉਹ 84 ਦਿਨ ਦਾ ਹੈਗਾ ਆ। ਮਤਲਬ ਕਿ ਜੇ ਕਿਸੇ ਨੇ ਕੋਵਿਡ ਸ਼ੀਲਡ ਵੈਕਸੀਨ ਲਗਵਾਈ ਆ ਅਤੇ ਜਾਂ ਕੋਵਿਡ ਕੋਵੈਕਸੀਨ ਲਵਾਈ ਆ ਕਿ ਜੋ ਸਰਕਾਰ ਵੱਲੋਂ ਗਾਈਡਲਾਈਨ ਹੈਗੀ ਆ ਉਸੇ ਦੇ ਹਿਸਾਬ ਦੇ ਨਾਲ ਉਹ ਆਪਣੀ ਵੈਕਸੀਨ ਦੂਜੀ ਡੋਜ਼ ਲਗਵਾ ਸਕਦਾ ਹੈਗਾ ਆ। ਸਤਿ ਸ਼੍ਰੀ ਅਕਾਲ, ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ YouTube 'ਤੇ।